अपना नाम दसो पहले दे। पहले दे आप। हाँ जी करतार सिंह। अच्छा करतार सिंह जी कदों दे इत्थे बैठे हो, कदों दे रोज आके संगतां नूं? मैं इत्थे दिहाड़ी करन आउंदा हां, झूठ तो मारी वेख। अच्छा जी। गोडी करन। अच्छा जी। मैं फिर इथे करदे करदे मैनु काफी चिर हो गया वा। किन्ने के साल हो गए होने? वाह 10-12 साल लागे चके पहुंच गया। मैं फिर इथे करदे करदे मैनु काफी चिर हो गया वा। किन्ने के साल हो गए होने? वाह 10-12 साल लागे चके पहुंच गया। बिलकुल हो ਜਦੋਂ ਵੀ ਕਰਤਾਰਪੁਰ ਕੋਰੀਡੋਰ ਦੀ ਗੱਲ ਆਉਂਦੀ ਹੈ ਤੇ ਚਾਹੇ ਲਾਂਘੇ ਆ ਖੁੱਲੇ ਲਾਂਘੇ ਦੀ ਅਰਦਾਸਾਂ ਦਾ ਸਿਲਸਿਲਾ ਸੀ, ਜਦੋਂ ਇਸੇ ਰਾਹ ਤੋਂ ਜੇ ਕਰਤਾਰਪੁਰ ਕੋਰੀਡੋਰ ਦੇ ਦਰਸ਼ਨ ਸਥਲ ਵਾਲੇ ਰਾਹ ਤੇ ਖੜਾ ਤੇ ਇੱਥੇ ਜਦੋਂ ਆਪਾਂ ਕਵਰੇਜ ਕਰਦੇ ਰਹੇ, ਜਦੋਂ ਪੈਦਲ ਲੋਕ ਆ ਕੇ ਖੁੱਲੇ ਲਾਂਘੇ ਦੀਆਂ ਅਰਦਾਸਾਂ ਕਰਦੇ ਸੀ, ਲਾਂਘਾ ਖੁੱਲ ਵੀ ਗਿਆ, ਲਾਂਘਾ ਮਿਲਿਆ ਵੀ, ਲਾਂਘਾ ਚੱਲ ਵੀ ਰਿਹਾ, ਲੋਕ ਦਰਸ਼ਨ ਪਾਰ ਜਾ ਕੇ ਕਰ ਰਹੇ ਨੇ, ਅੱਜ ਵੀ ਦਰਸ਼ਨ ਸਥਲ ਤੇ ਵੀ ਕਰ ਰਹੇ ਨੇ, ਇੱਕ ਬਜ਼ੁਰਗ ਉਦੋਂ ਵੀ ਦੇਖਣ ਨੂੰ ਮਿਲਦੇ ਸੀ, ਅੱਜ ਵੀ ਇਸ ਜਗ੍ਹਾ ਤੇ ਬੈਠੇ ਨੇ। ਔਰ ਉਹ ਖਾਸ ਕਰਕੇ ਇੱਕ ਵਾਜਾ ਹਾਰਮੋਨੀਅਮ ਆ ਔਰ ਸ਼ਬਦ ਆ। ਸ਼ਬਦ ਕਿਹੜਾ? ਪਹਿਲੇ ਤੇ ਬਾਬਾ ਜੀ ਸ਼ਬਦ ਸੁਣਾ ਦਿਓ, ਕਿਉਂਕਿ ਉਹ ਸ਼ਬਦ ਹਰ ਵਾਰੀ ਤੁਹਾਡੇ ਕੋਲ ਸੁਣੀਦਾ। ਦਿਹਾੜੀ ਕਰਨ ਆਉਂਦਾ ਹਾਂ, ਝੂਠ ਤੋਂ ਮਾਰੀ ਵੇਖ। ਅੱਛਾ ਜੀ। ਗੋਡੀ ਕਰਨ। ਅੱਛਾ ਜੀ। ਤੇ ਇੱਥੇ ਬੰਦੇ ਆਖਣ ਲੱਗੇ ਆ ਜਾ ਤੂੰ, ਤੇਰੇ ਕੋਲ ਸਾ ਜਾਗਾ। ਤੇ ਮੈਂ ਉੱਥੇ ਫਿਰ ਲਿਆ ਕੇ ਡੇਰਾ ਲਾ ਲਿਆ ਉਹ ਲਾਗੇ ਜਿੱਥੇ ਉਹ ਜਗ੍ਹਾ ਬਣੀ ਹੈ। ਉਦੋਂ ਦੂਰਬੀਨ ਨਾਲ ਲੋਕ ਦਰਸ਼ਨ ਕਰਨ ਆਉਂਦੇ ਸੀ। ਹਾਂਜੀ। ਅਰਦਾਸਾਂ ਕਰਦੇ ਹੁੰਦੇ ਸੀ ਸਵੇਰੇ ਆ ਕੇ। ਤੇ ਮੈਂ ਫਿਰ ਇੱਥੇ ਕਰਦੇ ਕਰਦੇ ਮੈਨੂੰ ਕਾਫੀ ਚਿਰ ਹੋ ਗਿਆ ਵਾ ਇੱਥੇ ਬੈਠੇ। ਕਿੰਨੇ ਕੁ ਸਾਲ ਹੋ ਗਏ ਹੋਣੇ? ਵਾਹ 10-12 ਸਾਲ ਲਾਗੇ ਚਕੇ ਪਹੁੰਚ ਗਿਆ ਮੈਂ। ਲਾਂਘਾ ਵੀ ਖੁੱਲਦਾ ਵੇਖਿਆ, ਸੰਗਤਾਂ ਆਉਂਦੀਆਂ ਵੀ ਵੇਖਿਆ? ਲਾਂਘਾ ਖੁੱਲਦਾ ਨਹੀਂ ਹੈ ਜੀ, ਵੇਖਿਆ ਐਵੇਂ ਝੂਠ ਮਾਰ। ਹੋਰ ਲਾਂਘਾ ਤੁਹਾਡੇ ਹਿਸਾਬ ਨਾਲ ਖੁੱਲਾ ਨਹੀਂ ਹੈ? ਲਾਂਘਾ ਨਾ ਅਜੇ ਨਹੀਂ। ਦਰਸ਼ਨ ਤੇ ਕਰਨ ਜਾਂਦੀ ਨਾ ਦੁਨੀਆ ਪਾਰ ਜਾ ਕੇ? ਦਰਸ਼ਨ ਜਾਂਦੀ ਹੈ, ਇੱਥੋਂ ਪਾਸਪੋਰਟ ਬਣਾ ਕੇ ਤੇ ਸੰਗ ਜਾਂਦੀ ਹੈ। ਲਾਂਘਾ ਕਿਵੇਂ ਖੁੱਲੂਗਾ? ਵੇਖੋ ਆ ਧਰਨਾ ਰੱਖਿਆ ਸੀ, ਉਹ ਬੰਦਾ ਛੱਡ ਗਿਆ, ਉਹ ਵੀ ਚਲਾ ਗਿਆ ਬੰਦਾ। ਉਹ ਵੀ ਕਹਿੰਦਾ ਸੀ ਮੈਂ ਨਹੀਂ ਜਾਣਾ ਜੋ ਲਾਂਘਾ ਨਹੀਂ ਖੁੱਲਦਾ। ਆਹੋ ਤੇ ਉਹ ਛੱਡ ਗਿਆ। ਲਾਂਘਾ ਤੁਸੀਂ ਕਿਵੇਂ ਸਮਝਦੇ ਹੋ ਲਾਂਘਾ ਕਿਵੇਂ ਦਾ ਖੁੱਲਣਾ ਚਾਹੀਦਾ, ਮਤਲਬ ਕਿ ਖੁੱਲਾ ਹੀ ਦਰਸ਼ਨ ਹੋਣ? ਹਾਂ ਖੁੱਲਾ ਹੀ ਦਰਸ਼ਨ। ਕੋਈ ਪਾਸਪੋਰਟ ਨਾ ਹੋਵੇ? ਨਾ ਹੀ ਖੁਸ਼ ਬੜਾ। ਤੁਹਾਡੇ ਕੋਲ ਪਾਸਪੋਰਟ ਹੈਗਾ? ਨਾ ਜੀ। ਮਨ ਕਰਦਾ ਉਧਰ ਬਾਬੇ ਦੇ ਦਰ ਤੇ ਜਾ ਕੇ? ਵੇਖੋ ਜੀ ਅਸੀਂ ਜੇ ਕੋਈ ਖੜੇ ਨਹੀਂ ਜਾ ਵੀ ਸਕਦੇ, ਕੋਈ ਖੜੇ ਕੱਲਾ ਨਹੀਂ ਜਾ, ਤੋ ਕੱਲਾ ਮਾੜਾ ਰਮੀ ਜਿਹੜਾ ਉਹ ਫਿਰ। ਬਾਬਾ ਜੀ ਕਿੰਨੀ ਉਮਰ ਕਿੰਨੀ ਹੈ? ਉਮਰ ਵੇਖੋ 80 ਸਾਲ ਤੇ ਹੋਊਗੀ। ਪਾਕਿਸਤਾਨ ਦਾ ਮੈਨੂੰ ਪਤਾ ਵਾ ਉਦੋਂ ਮੈਂ ਡਰ ਰਿਹਾ ਜਦੋਂ ਬਣਿਆ। ਪਰਿਵਾਰ ਚ ਕੌਣ ਕੌਣ? ਇੱਕ ਲੜਕਾ ਮੇਰਾ ਤੇ ਦੋ ਦੇ ਗਾੜੀ ਆ, ਤੇ ਉਹ ਲੜਕੇ ਇੱਕ ਦੇ ਵੱਡੇ ਦੇ ਦੋ, ਇੱਕ ਬੱਚਾ 5 ਜਾਂਦਾ ਤੇ ਇੱਕ ਛੋਟਾ ਵਾ, ਇਹ ਪਰਿਵਾਰ ਹੈ। ਤੇ ਬਾਬਾ ਜੀ ਇੱਥੇ ਆ ਕੇ ਫਿਰ ਆਹ ਜਿਹੜਾ ਸੰਗਤ ਕਿੰਨਾ ਕੁ ਮੱਥਾ ਟੇਕ ਜਾਂਦੇ, ਕਿੰਨੇ ਕੁ? ਜੋ ਕਿਸੇ ਦੀ ਖੁਸ਼ ਹੋਏ, ਮੈਂ ਨਹੀਂ ਕਿਸੇ ਨੂੰ ਆਉਂਦਾ, ਜੋ ਕਿਸੇ ਦੇ ਦਿਲ 'ਚ ਖੁਸ਼ੀ ਆ ਕੇ ਦੇ ਦੇਣਾ ਮਿਲ ਲੈ। ਤੁਸੀਂ ਕਹਿੰਦੇ ਆਵੀ ਨਾ ਬਾਬਾ ਨਾਨਕਾ ਤੇ ਖੁਸ਼ੀਆਂ ਲਿਆਵੀ ਬਾਬਾ ਨਾਨਕਾ, ਸ਼ਾਇਦ ਹਜੇ ਵੀ ਉਹ ਖੁਸ਼ੀਆਂ ਪੂਰੀਆਂ ਨਹੀਂ ਆ ਲਾਂਘੇ ਦੇ ਨਾਲ ਮੇਰੇ ਖਿਆਲ ਨਾਲ। ਹੋ ਜਾਣਗੀਆਂ, ਹੋ ਜਾਣਗੀਆਂ।
ਬਿਲਕੁਲ ਹੋਣਗੀਆਂ। ਅੱਜ ਵੀ ਉਹ ਜਿੱਦਾਂ ਉਹ ਧਰਨਾ ਲਾ ਕੇ ਬੈਠੇ ਸੀ ਮੰਗਾਂ ਲੈ ਕੇ ਕਿ ਉਹ ਬਜ਼ੁਰਗ ਕਿ ਆਧਾਰ ਕਾਰਡ ਦੇ ਹੋਵੇ, ਪਾਸਪੋਰਟ ਦੀ ਸ਼ਰਤ ਖਤਮ ਹੋ ਜਾਵੇ, $20 ਵੀ ਮਾਫ ਹੋ ਜਾਣ, ਤੇ ਲੱਗਦਾ ਨਹੀਂ $20 ਵੀ ਉਹ ਬੜੇ ਵੱਡੀ ਅਮਾਉਂਟ ਆ ਤੇ ਰਕਮ ਆ ਵੱਡੀ। ਹਾਂਜੀ ਉਹ ਹੁਣ ਵੇਖੋ ਜੀ ਜਦੋਂ ਅੱਗੇ ਨੂੰ ਤੇ ਖੁੱਲਦਾ ਵਾ ਪਾਸਪੋਰਟ ਨਾ ਵੇਖ ਆਉਂਦੇ ਦਰਸ਼ਨ ਕਰਨ ਦੇ ਲੋਕ ਤੇ ਵੇਖੋ ਖੋਰੇ ਖੁੱਲੀ ਜਾ ਉਹਦੇ ਹੱਥ 'ਚ ਆ ਜੀ ਗੱਲ ਬਾਬੇ ਦਾ ਦਾਦਾ ਤੇ ਬਾਬੇ ਦੇ ਹੱਥ ਹੀ ਆ ਕਦੋਂ ਦਰਸ਼ਨ ਕਰਾਉਣੇ। ਹਾਂ ਜਦੋਂ ਹੁਣ ਕਰਾਉਣੇ ਕਰਾ ਦੇ ਬਿਲਕੁਲ। ਤੁਸੀਂ ਦੇਖਿਆ ਬਜ਼ੁਰਗ ਕਾਫੀ ਸਾਲਾਂ ਤੋਂ ਇੱਥੇ 10-12 ਸਾਲਾਂ ਤੋਂ ਇੱਥੇ ਬੈਠੇ ਨੇ ਔਰ ਜਦੋਂ ਇਹ ਲਾਂਘੇ ਤੇ ਅਰਦਾਸਾਂ ਕਰਦੇ ਲੋਕ ਪੈਦਲ ਚੱਲ ਕੇ ਅਰਦਾਸਾਂ ਕਰਦੇ ਸੀ ਕਿ ਇਸ ਲਾਂਘੇ ਦਾ ਰਸਤਾ ਮਿਲੇ ਤਾਂ ਰਸਤਾ ਤਾਂ ਜ਼ਰੂਰ ਮਿਲਿਆ, ਲੇਕਿਨ ਪਾਸਪੋਰਟ ਦੀ ਸ਼ਰਤ ਆ $20 ਦੀ ਸ਼ਰਤ ਆ ਜਿਹੜੀ ਕਿ ਸਿੱਖ ਸੰਗਤ ਗੁਰੂ ਨਾਨਕ ਨਾਮ ਲੇਵਾ ਸੰਗਤ ਦੀ ਸ਼ੁਰੂ ਤੋਂ ਮੰਗ ਰਹੀ ਕਿ ਇਹ ਦੋ ਸ਼ਰਤਾਂ ਜਿਹੜੀਆਂ ਉਹ ਖਤਮ ਹੋ ਜਾਣ, ਪਾਸਪੋਰਟ ਦੀ ਸ਼ਰਤ ਖਤਮ ਹੋ ਜਾਵੇ, $20 ਦੀ ਖਤਮ ਹੋ ਜਾਵੇ। ਇਹੀ ਇੱਕ ਉਮੀਦ ਇਹ ਵੀ ਕਰਦੇ ਨੇ ਬਾਬਾ ਜੀ ਕਿ ਲਾਂਘਾ ਕਹਿੰਦੇ ਉਦੋਂ ਹੀ ਆ ਖੁੱਲਾ, ਹਜੇ ਵੀ ਨਹੀਂ ਆ ਕਹਿੰਦੇ, ਖੁੱਲਾ ਨਹੀਂ ਆ ਇਹ ਲਾਂਘਾ, ਲਾਂਘਾ ਉਦੋਂ ਹੀ ਆ ਖੁੱਲੂਗਾ ਕਿ ਜਦੋਂ ਦਰਸ਼ਨ ਖੁੱਲੇ ਦਿਦਾਰੇ ਹੋਣ, ਸੰਗਤਾਂ ਖੁੱਲੀਆਂ ਹੀ ਜਾਣ। ਹੁਣ ਇੱਕ ਜਕਾਰਾ ਮਾਰ ਦਿਓ ਬਾਬਾ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ, ਬੋਲ ਬਾਬੇ ਨਾਨਕ ਦੀ ਜੈ। ਬਿਲਕੁਲ ਬਾਬੇ ਨਾਨਕ ਦੀ ਜੈ, ਜੈ ਜੈਕਾਰ, ਕਿਉਂਕਿ ਗੁਰੂ ਨਾਨਕ ਦੇਵ ਜੀ ਦਾ ਦਾਰਾ ਹੈ, ਗੁਰੂ ਨਾਨਕ ਦੇਵ ਜੀ ਦਾ ਦਾਰਾ। ਔਰ ਜੇ ਕਰਤਾਰਪੁਰ ਸਾਹਿਬ ਦੀ ਗੱਲ ਕਰੀਏ ਤੇ ਕਰਤਾਰਪੁਰ ਸਾਹਿਬ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਖੁਦ ਖੇਤੀ ਕੀਤੀ ਔਰ ਇੱਕ ਫਲਸਫਾ ਜਿਹੜਾ ਕਿ ਆਪਾਂ ਇੱਕ ਹਰ ਸਿੱਖ ਹਰ ਗੁਰੂ ਨਾਨਕ ਨਾਮ ਲੇਵਾ ਸੰਗਤ ਇੱਕ ਅਪਣਾਉਣ ਲਈ ਉਪਦੇਸ਼ ਦਿੱਤਾ, ਜਿਹੜਾ ਉਪਦੇਸ਼ ਸੀ ਔਰ ਉਹ ਉਪਦੇਸ਼ ਨਾਮ ਜਪੋ ਵੰਡ ਛਕੋ ਤੇ ਕਿਰਤ ਕਰੋ, ਕਿਰਤ ਕਰੋ ਨਾਮ ਜਪੋ ਵੰਡ ਛਕੋ ਦਾ ਉਪਦੇਸ਼ ਇਸੇ ਹੀ ਕਰਤਾਰਪੁਰ ਤੋਂ ਦਿੱਤਾ ਔਰ ਕਰਤਾਰਪੁਰ ਇੱਕ ਨਗਰ ਵਸਾਇਆ ਗੁਰੂ ਨਾਨਕ ਸਾਹਿਬ ਨੇ ਔਰ ਉਸੇ ਦੇ ਹੀ ਦਰਸ਼ਨ ਦਾਰੇ ਖੁੱਲੇ ਕਰਨ ਦੀ ਮੰਗ ਜਿਹੜੇ ਲੋਕ ਨੇ ਲਗਾਤਾਰ ਕਰਦੇ ਨੇ। ਪਾਸਪੋਰਟ ਦੀ ਸ਼ਰਤ ਖਤਮ ਹੋ ਜਾਵੇ, ਚਾਹੇ ਐਗਰੀਮੈਂਟ ਦੁਬਾਰਾ ਹੋਇਆ ਲੇਕਿਨ ਉਹਦੇ ਵਿੱਚ ਫਿਰ ਦੁਬਾਰਾ ਉਹ ਸ਼ਰਤਾਂ ਉੱਥੇ ਹੀ ਨੇ, ਅੱਜ ਵੀ ਮੰਗ ਆ ਸੰਗਤ ਦੀ ਕਿ ਉਹ ਪਾਸਪੋਰਟ ਦੀ ਸ਼ਰਤ ਖਤਮ ਹੋ ਜਾਵੇ ਔਰ $20 ਫੀਸ ਦੀ। ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ, ਕਰਤਾਰਪੁਰ ਕੋਰੀਡੋਰ ਤੋਂ।